فاتحہ بسم اللہ الرحمن الرحیم رحمن الرحیم مالک یوم الدین اياک نعبد واياک نستعین غیر المغضوب علیہم ولا الضالین صلی علی محمد و آل محمد آواز بلند صلوات معصوم دی آمد واسطے صلوات بابا جی لائٹ آنجے تو بعد لائٹ بھی آئے تھوڑا جہا چلن دے میں بالکل تھوڑا جہا پڑھنا ہے بارہ تو ایک دا ٹائم آئی تو پندرہ منٹ بچ دے پہ بس اتنا پڑھنا وصل کے ہوتے ہیں سامان بڑی مشکل سے اے ہو میرا خطبہ سمجھنا جناب نے کسے بندے دا پتہ کرنا ہے کہ نام ہے انہوں دا کس مجلس آ کے پیچھے پردار بیٹھے تو تو اٹھ کے کھلوتا ہوا تینوں مجلس دے پتہ کوئی نہیں کیویں بانا بندے طرح بیٹھ جا اتنے بیٹھ جا اتنے آ جا اے جڑے آخرت دے سامان کٹھے کیتے جاندے ہیں اے بڑی مشکل نال کٹھے ہوندے ہیں اے بڑے اوکھے کٹھے ہوں گے آ جاؤ اگے آ جاؤ اس پاس آ جاؤ بالکل تھوڑی جی نوکری میرا سفر زیادہ ٹائم بارہ تو ایک دا تو پھر انہوں دی اپنی مرضی ہے میرا تو کوئی قصور نہیں میں تو دس بجے دا آیا بیٹھا یہ سامان کٹھیاں کردیاں بسم اللہ کرا وقت لگ جاندے اوکھیاں بن جاندیاں ہوں سمجھی وصل کے ہوتے ہیں سامان بڑی مشکل سے اور مشکلیں ہوتی ہیں آسان بڑی مشکل سے آج ممبر پہ وہ سلطان بنے بیٹھے ہیں کل ہوئے تھے جو مسلمان بڑی مشکل سے اللہ زندگی کرے جوانیاں مانو ہاتھ نہیں زبان حلال تیری جوانی سے امام زمانہ جی پھر پڑھ دینے جناب پھر پڑھ جی بسم اللہ وصل کے ہوتے ہیں سامان اے آخرت دے سودے جڑے وصل کے ہوتے ہیں سامان بڑی مشکل سے اور مشکلیں ہوتی ہیں آسان بڑی مشکل سے آج ممبر پہ وہ سلطان بنے بیٹھے ہیں کل ہوئے تھے جو مسلمان بڑے جوانیاں مانو جڑے سمجھ گئے گونگے بندے نو چھٹی ہے جدی ہل دی وہ ہلا ویا ہے جی بسم اللہ ملتی نہیں جہاں میں علی کی مثال بھی ملتی نہیں جہاں میں علی کی مثال بھی ہم نے تو یہ سنا تھا خدا بے مثال ہے بسم اللہ کوئی نہیں ٹائم مقرر بلے نہ کھلاری دا مقرر بلے کمر مریدنی آئی مرشد علی دی علی آلیاں تے کیسے کیسے وقت گزرے کیسے کیسے دور آئے اللہ اکبر ولایت علی تے کھلونا ہے تے اینو مطمئن رکھیا کر
दुश्मन भौंकता ही ओनू है जेदे विच अली वसदा। अल्लाह जिंदगी करे जवानियां मान चा मैं गल कर गया है दरी हाँ दुश्मन पहुंचता ही अल्लाह अकबर क्योंकि दारो मदार ही बेनियाज ने इत्थे खत्म कर दिता ना बेनियाज ने मुर्शद अली ते कहानी मुका दी अली दी मुहब्बत दा नाम आखरत च जन्नत रख दिता है अली दे बुगज दा नाम आखरत च जवानी नसीब हो मैं बिस्मिल्लाह जड़ी जुबान ना बोली कोई फायदा नहीं उस सब बोलिया है दरी ते एदा ए मतलब भी नहीं शामी खलो के अली नू अल्लाह बना लें हाँ बूथे ते वजनी आई मेरी गल याद रखी पेशवा अली दा फरमान है मैनू हद तो वधावण वाला ही जहन्नमी है घटावण वाला तेरी मोहब्बत दिल तो वध गई है तो सत्र तुहाडी नजर करन लगा मैं बिस्मिल्लाह करा प्यार तुहाडे नाल मेंबर ते खलोता बड़ा है एक सत्र तुहाडी नजर करन लगा गल मुक जाएगी मस्जिद दे साला दे एक कोने विच जनाबे अमीर ने इंज इशारा कीता बस इमाम दे इशारे ते जमीन फटन लग पई हाय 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 अपनी जा छोड़न लग पई विचों एक मुर्दा निकलिया है इत्थे हाथ रखी जेड़ा बंदा आदा है मैं वसूल करनी इत्थे हाथ रखी मैं तेनु देवें लगा मुर्दा निकलिया सलाम कीता जनाबे अमीर जवाब दिता दो चार गल्लां होईयां सरकार फरमाया ठीक है हैं उत्थे ही लेट गया सरकार इशारा की तो उंजी जमीन बंद हो गई लोग दौड़ पए अपने बेगाने हर बंदा ही दौड़ पिया जनाबे अमीर दे पासे जेड़े वेले करीब पहुंचे सरकार ने नमाज शुरू कर दिती अंदर वाले सारे बोल पे अल्लाह अकबर जल्दी करना पौना पौना घंटा जाकरां दा खा जान दे मेरी न्याज चो कट लेना तो तेल चलता रहन दे एडा वड्डा जलसा है तो इंतजाम इंज होना चाहिए ना कि इधरों मुके उधरों शुरू हो जाए लोग दौड़े सरकार ने नमाज शुरू कर दिती हजारा सलाम इन हर बंदा ही बोल पिया बादशाह जी नमाज मुकाई एक बंदा अगे आया उसा क्या वाह या इली बादशाह समझ ही नहीं आई तुहाडी अज ते ओ लोग तुहाडे पासे दौड़े जेड़े उत्थे गिले कर देन तुहाडे तवज्जो करे आए तवज्जो करे आए अज बादशाह ओ लोग दौड़े न मैं सत्तर आखन लगा बारगाह दियां इट्टा भी गवाही दे सेंजे अली भी सत्तर आखी है गल उंदे नाल जिंदे दिल च अली वसदा है दूसरे नाल कदे गल नहीं कीती बादशाह अज ओ लोग दौड़ पए जेड़े तुहानू मनदे नहीं उत्थे गिले करेंदे न शिकवे करेंदे न बादशाह अज ते ओ भी नस पए आ तुहाडे पासे ते गल ही अज ते मुक गई है बात ही अज ते सारी बन गई है ते तुसी 11 बजे दिन दे नमाज केड़ी शुरू कर दित्ती ना पढ़दे अज ते लोग सारे 11 बजे टाइम ही कोई नहीं है ना पढ़ते सवेले ओ सारा जहान तुहाडे पासे दौड़ पिया सरकार फरमाया जुबान बंद कर तैनु इलम नहीं अली नमाज पढ़ के ओनू बचाया अल्लाह तेरी जिंदगी करे जड़ी जुबान हिलदी पई है हलाल तेरी जवानी सलामत होवे जड़ी जुबान हिलदी पई मैं बिस्मिल्लाह करा ओनू बचाया है अली ओनू बचाया अल्लाह तेरी जिंदगी करे आबादो शाद रहो।
تیری محبت وچ ٹائم زیادہ ہی ہونا میں پتہ. علی آقا تے صلوات پڑھ دی, علی تے دشمن تے لعنت کر دی. کوفے دے وسن والی تھوڑی جی تمیز ذہن چ بہائی. حاکم وقت نو اطلاع ملی, تو ادے میں علی دا نام ہی مٹا دینا ہے. اے تیرے دربار دی کندھ دے پیچھے کمر مریدنی علی دی ہے. واہ مول پون والے لوگ بیٹھے ہو, علی دی مریدنی ہے. اے تیرے دربار دے کندھ دے پیچھے تو تے ادے پیا علی دا نام ہی مٹا دینا ہے. بازار دے چوک چ کھلو کے ڈر دی جھجک دی نہیں, بھرے مجمے چ تیرے تے لعنت کر دی ہے, علی تے سلوات پڑھ دی. آدھا میں ویکھنا کیویں لعنت کر دی سپاہی نو, آدھا جا چلا جا جڑے ویلے لعنت کرے نپ کے دربار لیا, میں ویکھنا کیویں لعنت کر دی. کمر گھر تو باہر نکلی, پیر نو جھیڑا آیا, منہ چ نکلیا خاتون دا دشمن تیرے تے لعنت. جاگی جاگی جتھے جتھے بیٹھا ہے سپاہی اگے ودیا ٹور, کمرہ دی کتے دربار کیوں تائیں لعنت کی تھی؟ کمرہ دی غور نال سن, میں خاتون دے دشمن تے کی تھی, ڈردی نہیں اگر ہیں تے تیرے تے بھی لعنت. ہاتھ کیڑا ہے جڑا بلند نہیں مینو بٹھا, ہاتھ کیڑا ہے جڑا نہیں اٹھیا. بچوں کی زندگی دربار لایا, بانا دادا لعنت کی تھی, کمرہ دی قرآن پڑھیا. ہائے اس آگے قرآن فرمایا, قرآن آخد جھوٹے تے لعنت کرو نہیں آخد, آخد اس آگے پھر میری سین دے دشمن نالو کیڑا زیادہ جھوٹا ہے. وہ آدھا مینو بڑے بندیاں نے آخیا چوکا بازار چ کھلو کے بھرے مجمے دے وچ لعنت کر دیے, کمر آدھی لوکاں نو چھڈ پاگل ہو گیا. تینوں انہیں آخیا تے انہیں آخیا انہیں آخیا گل چھڈ انہاں نو, لوکاں دی دفاع کر پرا, تیرے دربار دے وچ تیرے سامنے کھلو کے آدھی پئی ہے, تے تم بھی سائن دا دشمن ہے تیرے تے بھی لعنت. ہزارہ سلام ہے, میں بسم اللہ کرا حصہ مل گیا جوانی ہمارے چ, میں بسم اللہ کر رہا ہوں. لوکاں نو چھڈ کے ٹیپ چلنی ہے جس میں یہ ادو چلنی جے جدوں بولو گے, خالی ٹیپ چ نہ رہ جانا. اللہ اکبر, توجہ دا طالب ہاں. غصے زیادہ کیا ہے تیرا مرشد علی؟ کمرہ دی کی نہیں میرا مرشد علی؟ تو آخیا کیا کی نہیں مینو وہ دس, دن چاہے رات کرنا کر سکتا ہے, عورت نو چاہے مرد کرنا کر سکتا ہے, مردے نو چاہے زندہ کرنا کر سکتا ہے, زندہ نو چاہے مردہ کرنا کر سکتا ہے. یہ تیرا مرشد علی, فرمایا مرشد علی کر سکتا ہے. اس آگے میں آزماونا چاہنا کمرہ دی, آزما آدھا میں تیرے قتل کا حکم لینا, اپنے پیر نو آکھا زندہ کر کے وکھاوے. لو اے ستر نہ بھولیا, کمرہ دی کی آکھے اس آخیا میں تیرے قتل دا حکم دینا, اپنے مرشد نو آکھ جے کر سکتا ہے تینو زندہ کرے. کمر مسکرا کے آ دیے, تینو پتہ ہی نہیں, تو جاندا ہی نہیں, موت تو ڈراندا پیا میں. اس آخیا پاگل تو نہیں ہو گئی, میں موت دا نہ چاہیا تو ہسن لگ پی. فرمایا اکل ہی ہونا یہ پاگل تو ہو, تو تیرے بڑے پاگل, تینوں پتہ نہیں موت تو جے تو ڈرانا پیا ہے, یہ تو میرے مرشد علی دی ملاقات دا ایک بہانہ. جوانی ماڑیا جوانی, میں جملے تو جملہ آخ رہا ہوں, میرا سفر بہت زیادہ ہے, میں جملے تو جملہ آخ رہا ہوں. موت تو تے ایک واری نہیں لکھ واری مار, گل میری غور نال سن. مردے وہ ہیں جڑے بے وارث ہوئے, جڑا بندہ اج تک انج انج پیا کرتا ہے. میں گل بہت بڑی کیتی ہے, اگر وارساں آلائیں مریاں دے قبر چ موڈے نہیں ہلدے. ہن بولیا ہن بولیا,
ਮਰਿਆ ਨੂੰ ਨਹੀਂ ਕੋਈ ਆਖਦਾ ਸੁਣ ਔਰ ਸਮਝ। ਤੁਹਾਡੀ ਜ਼ਿੰਦਗੀ ਹੋਵੇ ਜੀ, ਹਿੱਸਾ ਹੀ ਤਾਂ ਛੋੜਿਆ ਜੇ। ਅੱਛਾ, ਜਲਾਦ ਨੂੰ ਛੱਡਿਆ, ਸਰਤਨ ਤੋਂ ਜੁਦਾ, ਕਮਰ ਦੇ ਘਰ ਵਾਲੇ ਅਬਦੁੱਲਾ ਨੂੰ ਛੱਡਿਆ, ਜਨਾਜ਼ਾ ਚਾਹ, ਐਲਾਨ ਕਰੋ ਬਾਈ ਕੂਫੇ 'ਚ, ਗਲੀਆਂ ਬਾਜ਼ਾਰਾਂ 'ਚ ਐਲਾਨ ਕਰੋ। ਕੀ ਐਲਾਨ ਜੀ? ਜਿਹੜਾ ਕਮਰ ਦੇ ਜਨਾਜ਼ੇ ਨਾਲ ਰਲਿਆ ਉਹ ਸਲੂਕ ਉਸ ਬੰਦਾ ਵੇਖੋ ਜਿਹੜਾ ਅਬਦੁੱਲਾ ਕੋ ਘਰ ਜਾ ਕੇ ਅਫਸੋਸ ਕਰੇ। ਮੈਨੂੰ ਆ ਕੇ ਦੱਸ, ਡਰ ਗਏ ਲੋਕ, ਇਕੱਲੇ ਅਬਦੁੱਲਾ ਜਿੰਝ ਗੁਸਲੋ ਕਫਨ ਹੋਇਆ। ਤਰੇ ਦਿਨ ਗੁਜ਼ਰ ਗਏ ਮੇਰਾ ਸਰਦਾਰ, ਤਰੇ ਦਿਨ ਕੋਈ ਆਇਆ ਹੀ ਨਹੀਂ ਹਾਜੀ ਸਾਹਿਬ। ਡਰ ਗਏ ਲੋਕ, ਡਰ ਗਏ ਲੋਕ। ਮਿੰਬਰੇ ਰਸੂਲ 'ਤੇ ਖਲੋਤਾ, ਬਹੁਤ ਜ਼ਿਆਦਾ ਪਿਆਰ ਹੈ ਤੁਹਾਡਾ ਮੇਰਾ। ਜੱਡਾਂ ਦਾ ਇਸ ਵਤਨ 'ਚ ਆਇਆ ਉਦੋਂ ਦਾ, ਜਿਹੜੇ ਦਿਨ ਵਿਖੜਿਆ ਉਸ ਦਿਨ ਅਲਵੀ ਤੇਰੀ ਨਗਰੀ 'ਚ ਹੀ ਕੋਈ ਨਹੀਂ ਆਉਣਾ, 70 ਤੁਹਾਡੀ ਨਗਰੀ 'ਚ ਇੱਕ ਆਖੇ ਲੱਗਾ। ਤੀਸਰੇ ਦਿਨ ਮਦੀਨੇ ਵਾਲੇ ਪਾਸੇ ਮੂੰਹ ਕਰਕੇ ਆਉਂਦਾ, ਯਾ ਇਲੀ ਬਾਦਸ਼ਾਹ ਕੋਈ ਆਵੇ ਨਾ ਆਵੇ ਉਹਨਾਂ ਦੀ ਮਰਜ਼ੀ ਹੈ, ਤੁਹਾਡੀ ਮੁਹੱਬਤ 'ਤੇ ਚੁਰੀਏ, ਤੁਹਾਡਾ ਹੱਕ ਤਾਂ ਬਣਦਾ। ਆਣ ਕੇ ਆਖੋ ਆ ਬੜਾ ਅਫਸੋਸ, ਗੱਲ ਮੁੱਕੀ ਨਹੀਂ ਦਰਵਾਜ਼ੇ 'ਤੇ ਦੱਕੋ ਲਾ ਅੱਲਾ ਜ਼ਿੰਦਗੀ ਕਰੇ ਜਵਾਨੀਆਂ ਮਾਣਾ ਚਾਹ। ਮੈਂ ਬਿਸਮਿਲ੍ਲਾ ਕਰਾ ਚਾਹ, ਬੋਲੀ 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 ਮਿਲ ਕੇ ਸਾਰੇ ਹਾਏ ਨਾਰੇ, ਮੈਂ ਬਿਸਮਿਲ੍ਲਾ ਕਰਾ ਚਾਹ। ਜ਼ਿੰਦਗੀ ਉਹਨੇ ਤੁਹਾਨੂੰ ਵੀ ਮੌਲਾ ਰੰਗ ਲਾਇਆ। ਕੌਣ ਤੁਹਾਡਾ ਮੁਰਸ਼ਦ ਅਲੀ ਬਾਦਸ਼ਾਹ? ਤੀਸਰੇ ਦਿਨ ਫਰਮਾਇਆ ਉੱਥੇ ਦਰਬਾਰ 'ਚ ਸੱਦ ਲੈਣਾ। ਉੱਥੇ ਸੱਦ ਲੈਣਾ ਅਸੀਂ ਉੱਥੇ ਆ ਜਾਈਏ ਤਾਂ ਛੱਡਿਆ, ਤੇਰਾ ਸੱਡ ਮੁੱਕਿਆ ਨਹੀਂ, ਪਹੁੰਚ ਨਹੀਂ ਗਏ। ਬੰਦਾ ਵੇਖਣਾ ਅਲੀ ਉਨ ਵਲੀ ਉੱਲਾ ਪੜੇ ਤਾਂ ਜ਼ੁਬਾਨ ਨਾ ਹਿੱਲੇ, ਇਮਾਨ ਹੀ ਨਹੀਂ। ਇਮਾਮ ਫਰਮਾਏ ਬੜਾ ਅਫਸੋਸ ਤਾਂ ਕੋਈ ਅਫਸੋਸ ਨਹੀਂ, ਜ਼ਾਲਮ ਦਾ ਜ਼ੁਲਮ ਦੇਖ ਲਿਆ, ਕਮਰ ਦੀ ਮੁਹੱਬਤ ਦੇਖੀ। ਅਬਦੁੱਲਾ ਆ ਜ਼ਰਾ ਮੌਲਾ ਕਿੱਧੇ ਕਬਰ, ਕਮਰ ਦੀ ਕਬਰ ਤੱਕ ਚਲੀਏ, ਉਸ ਬੀਬੀ ਦੀ ਸ਼ਾਨ ਮੈਂ ਕੀ ਬਿਆਨ ਕਰ ਸਕਣਾ ਜਿਸ ਦੀ ਕਬਰ ਤੇ ਡਰ ਕੇ ਅਲੀ ਜਿਹਾ ਇਮਾਮ ਜਾ। ਤੇਰੀ ਜ਼ਿੰਦਗੀ ਉਹਨੇ, ਮੈਂ ਬਿਸਮਿਲ੍ਲਾ ਕਰਾਂ, ਜਿਹਦੀ ਕਬਰ ਤੇ ਅਲੀ ਜਿਹਾ ਛਪਾ ਦੀ ਮੈਂ ਬਿਸਮਿਲ੍ਲਾ ਕਰਾਂ। ਕਮਰ ਦੀ ਕਬਰ 'ਤੇ ਸੱਜਾ ਹੱਥ ਰੱਖ ਕੇ, ਨਾਰਾਜ਼ ਨਾ ਹੋਣਾ, ਵਾਲ ਵਾਲ ਆਖਿਆ ਦਾ ਹੱਥ ਰੱਖ ਕੇ ਸਰਕਾਰ ਬਾਦਸ਼ਾਹ ਹੀ ਜਾਣ ਦਿਨ ਜੋ ਪੜਿਆ ਜਨਾਬੇ ਅਮੀਰ ਪੜੇ, ਕਮਰ ਕਮਰ ਤਾਈਂ ਕਬਰ ਤੋਂ ਬਾਹਰ ਆ ਗਈ। ਤੇਰੇ ਮੌਲਾ ਮੁਸਕੁਰਾ ਕੇ ਫਰਮਾਇਆ, ਕਮਰ ਜੀ ਬਾਦਸ਼ਾਹ ਬੜੀ ਨੌਕਰੀ ਤੇਰੀ ਮੈਨੂੰ ਪਸੰਦ ਆਈ। ਕੈਸੇ ਵਕਤਾਂ ਵਾਲਾ ਬੰਦਾ ਹੈ ਜਦੀ ਨੌਕਰੀ ਅਲੀ ਨੂੰ ਪਸੰਦ ਆ ਜਾਏ, ਕੈਸੇ ਵਕਤ ਉਸਦੇ। ਕਮਰ ਤੇਰੀ ਨੌਕਰੀ ਬੜੀ ਪਸੰਦ ਆਈ, ਅੱਛਾ ਬਾਦਸ਼ਾਹ ਤੁਹਾਡੀ ਮਿਹਰਬਾਨੀ। ਫਰਮਾਇਆ ਚੱਲ ਫਿਰ ਬਾਹਰ ਆ, ਨੌਕਰੀ ਜੋ ਐਡੀ ਸੋਹਣੀ ਕੀਤੀ ਆਈ ਤਾਂ ਕੋਈ ਥੋੜ੍ਹਾ ਬਹੁਤਾ ਤੈਨੂੰ ਕੁਛ ਦਈਏ। ਹੈ ਬਾਦਸ਼ਾਹ ਕੀ ਦੇਵਣਾ? ਫਰਮਾਇਆ ਉਹਦੇ ਦਰਬਾਰ ਦੇ ਵਿੱਚ ਤੈਨੂੰ 40 ਕੁ ਸਾਲ ਜ਼ਿੰਦਗੀ ਨਾ ਹੋਰ ਲੈ ਦਈਏ। ਜਿਹਦਾ ਇਮਾਨ ਏ ਅਲੀ ਕਰ ਸਕਦਾ ਉਹ ਬੋਲੇ। ਹੋ ਸਕਿਆ ਮੌਲਾ 40 ਸਾਲ ਜ਼ਿੰਦਗੀ ਮੈਂ ਕੀ ਕਰਨੀ, ਕਿਸੇ ਹੋਰ ਨੂੰ ਲੈ ਦਿਓ, ਮੈਂ ਅੱਗੇ ਬੇ ਔਲਾਦ ਇਤਨੀ ਜ਼ਿੰਦਗੀ ਗੁਜ਼ਾਰ। ਫਰਮਾਇਆ ਬਾਏ ਰਾਜਾ ਪੁੱਤਰ ਵੀ ਲੈ ਕੇ ਦੇਣੇ ਉਹਦੇ ਕੋਲ, ਜਦ ਤੇਰੀ ਨੌਕਰੀ 'ਚ ਪਸੰਦ ਆ ਗਈ ਹੈ, ਬਹਿਰਾ ਪੁੱਤਰ ਵੀ ਲੈ ਕੇ ਦੇਣੇ, ਸਾਨੂੰ ਉਹਨੇ ਮੋੜਨੇ ਆ ਲੈ ਕੇ ਦਈਏ। ਪੁੱਤਰ ਦੀ ਮੁਹੱਬਤ ਬਾਹਰ ਆ ਗਈ, ਕਦਮ ਚੁੰਮਕਿਆ ਦੀ ਬਾਦਸ਼ਾਹ ਤੁਸੀਂ ਜ਼ਰਾ ਘਰ ਚਲੋ। ਤਾਂ ਫਰਮਾਇਆ ਤੂੰ ਹੁਣ ਮਹਿਮਾਨ ਆਵਣ ਤਾਂ ਫਿਰ ਸਾਨੂੰ ਘਰ ਤਾਂ ਤੂੰ ਕਿਤੇ ਮੌਲਾ ਮੈਂ ਬਸ ਹੋਣੀ ਆਈ। ਫਰਮਾਇਆ ਦੱਸ ਤਾਂ ਸਹੀ ਚੱਲੀ, ਮੌਲਾ ਮੈਂ ਜ਼ਰਾ ਦਰਬਾਰ ਜਾ ਕੇ ਉਹਨੂੰ ਪੁੱਛਣਾ ਮੇਰਾ ਮੁਰਸ਼ਦ ਅਲੀ ਨਾਮੁਮਕਿਨ ਮੁਮਕਿਨ ਕਰਦਾ ਹੈ ਜਾਂ ਕੋਈ ਨਹੀਂ ਕਰਦਾ। ਵਾਹ ਵਾਹ, ਜ਼ਿੰਦਗੀ ਉਹਨੇ ਬਚਾ ਲਈ। ਅੱਛਾ, ਤਰੇ ਦਿਨ ਇਮਾਮ ਇਸਦੇ ਘਰ ਮਹਿਮਾਨ ਰਹੇ, ਤਰੇ ਦਿਨ ਇਜਾਜ਼ਤ ਮੌਲਾ ਕਮਰ ਕੋਲੋਂ ਮੰਗਦੇ ਰਹੇ ਅਤੇ ਕਮਰ ਆਦਿ ਰਹੀਏ ਨਹੀਂ ਮੈਂ ਵੰਡਣ ਦੇਣਾ। ਇਮਾਮ ਫਿਰ ਚੁੱਪ ਕਰਕੇ ਬਹਿ, ਅੱਛਾ ਵੀ ਚੱਲ ਜਦੋਂ ਤੂੰ ਆਖੇਂਗੀ ਉਦੋਂ ਚੱਲ। ਨੌਕਰੀ 'ਚ ਪਸੰਦ ਆ ਗਈ ਨਾ, ਕਹਾਣੀ ਕੀ ਰਹਿ ਗਈ ਹੈ ਜਦ ਕਹਾਣੀ ਪਸੰਦ ਆ ਗਈ। ਸਾਈਆਂ ਲਈ ਕੁਛ ਕਰ ਸਾਈਂ,
ਐਵੇਂ ਦਾਅਵੇਦਾਰ ਨਾ ਬਣ ਚੌਕਾਂ 'ਚ ਖਲੋ ਕੇ ਜ਼ਾਕਰਾਂ ਦੇ ਕੱਲੇ ਪਕੜ ਕੇ, ਐਵੇਂ ਦਾਅਵੇਦਾਰ ਨਾ ਬਣ। ਕੁਛ ਸਾਈਆਂ ਦਾ ਕਰ ਸਹੀ, ਥੋੜ੍ਹਾ ਬਹੁਤਾ, ਜ਼ਿਆਦਾ ਨਹੀਂ, ਵਾਲ ਪਾਰੀ ਕਰ। ਜਿਹਨੇ ਨਾਨੇ ਦਾ ਉਧਾਰ ਨਹੀਂ ਰੱਖਿਆ, ਉਹ ਕਮੀਆਂ ਦਾ ਰੱਖਣ ਲੱਗਾ। ਅੱਲਾ ਜ਼ਿੰਦਗੀ ਕਰੇ। ਮੈਂ ਬਿਸਮਿਲਾ ਕਰਾਂ, ਤੈਨੂੰ ਦੁਸ਼ਮਣ ਕਈ ਰੰਗ 'ਚ ਵੱਲ ਰਿਹਾ, ਤੈਨੂੰ ਬਹੁਤ ਰੰਗਾਂ 'ਚ ਦੁਸ਼ਮਣ ਨੇ ਅਜੇ ਵੱਲਣਾ ਹੈ। ਔਰ ਪਰੇਸ਼ਾਨ ਵੀ ਨਾ ਹੋਇਆ ਕਰ, ਮੈਂ ਆਪ ਪੜਿਆ ਫਰਮਾਨ, 12ਵੇਂ ਦੀ ਆਮਦ ਤੋਂ ਪਹਿਲੇ ਬਹੁਤ ਕੁਛ ਹੋਣਾ ਹੈ। ਇਹਨੂੰ ਮਜ਼ਬੂਤ ਰੱਖ, ਇਹਨੂੰ ਫਲਾ ਦੇ। ਹਾਂ, 12ਵੇਂ ਦੇ ਸਾਹਮਣੇ ਵੀ ਲੋਕਾਂ ਕਹਿਣਾ ਹੈ, ਠੀਕ ਹੁੰਦਾ ਪਿਆ ਜੀ, ਤੁਸੀਂ ਰਹਿਣ ਦਿਓ। ਹਾਂ, ਐਵੇਂ ਤਲਵਾਰ ਨਹੀਂ ਚੱਲਣੀ। ਅੱਲਾ ਤੁਹਾਡੀ ਜ਼ਿੰਦਗੀ ਕਰੇ, ਬਾਦ ਸ਼ਾਹ ਰੱਖ। ਤੀਸਰੇ ਦਿਨ ਇਮਾਮ ਫਰਮਾਇਆ, ਕਮਰ ਜੇ ਆਖੇ ਤੇ ਹੁਣ ਅੱਛਾ ਬਾਦਸ਼ਾਹ, ਚਲੋ ਇੱਕ ਗੱਲ ਦੱਸੋ ਤਾਂ ਫਿਰ ਜਾਓ। ਹਾਂ, ਕਮਰ ਪੁੱਛ, ਇਹ ਜਿਹੜਾ ਪੁੱਤਰ ਦਿੱਤਾ, ਹਾਂ, ਇਹਦਾ ਨਾਂ? ਫਰਮਾਇਆ, ਇਹਦਾ ਨਾਮ ਤਾਂ ਮੈਂ ਵਾਹਬ ਰੱਖਣਾ। ਚਿੱਠੀਆਂ ਦਾੜੀਆਂ ਵਾਲੇ ਪਹੁੰਚ ਗਏ, ਜਿਹੜੀ ਚਿੱਠੀਆਂ ਦਾੜੀਆਂ ਵਾਲੇ ਪਹੁੰਚ ਗਏ। ਮੈਂ ਵਿਸਮਾ ਅੱਛਾ ਬਾਦ, ਇਸ ਪੁੱਤਰ ਨੂੰ ਕਦਾ ਹੀ ਝਿਣਕ ਨਾ, ਮੌਲਾ ਮੰਗ ਕੇ ਲਿਆ, ਬੜਾ ਪਿਆਰ ਕਰ ਸਾਂ। ਅੱਛਾ ਬਾਦ, ਵਕਤ ਬੁਲੰਦ ਹੋਣ, ਇਮਾਮ ਦੁਆ ਦੇ ਕੇ ਟੁਰ ਗਏ, ਵਕਤ ਗੁਜ਼ਰ ਗਿਆ, ਵਾਹਬ ਦੁਨੀਆ 'ਤੇ ਆਇਆ, ਜਵਾਨੀ ਚੜਿਆ, 60 ਹਿਜਰੀ ਆਈ। ਬਾਤ ਫਿਰ ਕਿਸੇ ਵੇਲੇ, ਵੱਲਾ ਮੈਂਬਰ ਫਿਰ ਖਲੋਤਾ, ਸਫ਼ਰ ਬਹੁਤ ਜ਼ਿਆਦਾ, ਮੈਂ ਮਿਹਨਤ ਕੀਤੀ ਇਹ ਨਾ, ਆਪ ਆਖਿਆ 12 ਵਜੇ, ਬਹਰਹਾਲ ਅਧੂਰਾ ਨਹੀਂ ਛੋੜ ਕੇ ਜਾਣਾ ਚਾਹੁੰਦਾ। ਸਫ਼ਰ ਕਰੀ, ਤੇਰੀ ਝੋਲੀ 'ਚ ਕੋਈ 2 ਮੋਤੀ ਪਾ ਜਾਵਾਂ, ਜਾਂਦਾ ਜਾਂਦਾ ਜ਼ਿੰਦਗੀ ਦਾ ਪਤਾ ਕੋਈ ਨਹੀਂ। ਸ਼ਰੀਫਾਂ, 60 ਹਿਜਰੀ, ਕਮਰ ਪੁੱਤਰ ਨਾਲ ਲੈ ਕੇ ਮਦੀਨੇ ਆਈ, 7 ਦਿਨ ਇਮਾਮ ਕੋਲ ਕਿਆਮ ਕੀਤਾ, 7 ਦਿਨ ਦੇ ਬਾਅਦ ਇਜਾਜ਼ਤ ਮੰਗੀ। ਇਮਾਮ ਪੁੱਛਿਆ, ਜੋ ਆਈ ਕੀ ਨਹੀਂ ਆਵੇ? ਆਦੀ ਮੌਲਾ, ਤੁਹਾਡਾ ਨੌਕਰ ਜਵਾਨੀ ਚੜਾਇਆ, ਮੈਂ ਇਹਦੀ ਸ਼ਾਦੀ ਰੱਖਣ ਲੱਗੀਆਂ ਅਤੇ ਪਹਿਲੋਂ ਆਈਆਂ ਤੁਹਾਡੇ ਕੋਲ। ਮੌਲਾ, ਜੇ ਤੁਸੀਂ ਆਵਣਾ ਹੈ ਤਾਂ ਫਿਰ ਮੈਂ ਪੁੱਤਰ ਨੂੰ ਸਿਹਰੇ ਪਾਵਣੇ। ਇਮਾਮ ਫਰਮਾਇਆ, ਜਦੋਂ ਤਾਂ ਪੁੱਤਰ ਦੀ ਸ਼ਾਦੀ 'ਤੇ ਦੇਹ ਰੱਖਣੇ, ਮੈਂ ਇਮਾਮ ਬਿਹਤਰ ਜਾਣਨਾ, ਮੈਂ ਤੇਰੇ ਸ਼ਹਿਰ ਤੋਂ 45 ਮੀਲ ਦੂਰ ਨਵੇਂ ਨਵਾਦ ਜੰਗਲ ਵਿੱਚ ਵਸਣਾ। ਵਾਹ, ਤੁਹਾਡੀ ਸਮਝ ਤੋਂ ਸਦਕੇ ਜਾਵਾਂ। ਉਹ ਮੈਂ ਬਿਸਮਿਲ੍ਲਾ, ਅਕਬਰ ਦਾ ਬਾਬਾ ਮਾਤਮ ਕਬੂਲ ਫਰਮਾਈ, ਜੇ ਸਜਾਦ ਦਾ ਬਾਬਾ ਤੇਰਾ ਮਾਤਮ ਕਬੂਲ ਫਰਮਾਈ, ਮੈਂ ਬਿਸਮਿਲ੍ਲਾ ਕਰਾਂ। ਵਾਹ ਵਾਹ, ਖੁਦਾ ਵਕਤ ਜ਼ਿਆਦਾ ਦੇ, ਇਮਾਮ ਜ਼ਮਾਨਾ ਇਸ ਤੋਂ ਵੀ ਜ਼ਿਆਦਾ ਵਕਤ ਦੇਵੇ, ਇਮਾਨੀ ਦੁਆ ਪਿਆ ਮੰਗਣਾ। ਅੱਲਾਹੁ ਅਕਬਰ। ਮੌਲਾ, ਇਕੱਲੇ ਹੋ ਸੋ? ਫਰਮਾਇਆ, ਨਹੀਂ ਮੇਰਾ ਜਾਗ ਤੋਂ ਸੋਹਣਾ, ਸਜਾਦ ਵੀ ਨਾਲ ਹੋ ਸੀ, ਮੇਰਾ ਜਾਗ ਤੋਂ ਸੋਹਣਾ ਅਕਬਰ ਵੀ ਨਾਲ ਹੋ ਸੀ। ਪਹਿਲੀ 70 ਮਸਾਹਿਬ ਦੇ ਆਖਣ ਲੱਗਾ, ਸਰਕਾਰ ਫਰਮਾਇਆ, ਮੇਰਾ ਖੀਰ ਪੀਂਦਾ ਅਸਗਰ ਵੀ ਨਾਲ ਹੋ ਸੀ। ਖੀਰ ਪੀਂਦੇ ਤਾਂ ਨਾ ਆਇਆ, ਕਦਮਾਂ 'ਤੇ ਹੱਥ ਲਾ ਕੇ ਆਦੀ ਮੌਲਾ, ਖੀਰ ਪੀਂਦਾ ਬੱਚਾ ਇਕੱਲਾ ਤਾਂ ਨਹੀਂ ਆਉਂਦਾ, ਯਕੀਨਨ ਅਲੀ ਅਸਗਰ ਦੀ ਮਾਂ ਵੀ ਉਹ ਸੀ। ਸਈਦ ਅਦਾ, ਟੁਰ ਜਾ ਮੇਰੀਆਂ 3 ਭੈਣੀ ਨਾਲ। ਜੀ ਬਾਬਾ, ਜੀ ਬਾਬਾ, ਜੀ ਬਾਬਾ, ਕਿਸੇ ਗਮ ਇੱਥੇ ਨਾ ਰੋਵੇਂ, ਇਮਾਮ ਜ਼ਮਾਨਾ ਤੇਰਾ ਪੁਰਸਾ ਕਬੂਲ ਫਰਮਾਵੇ। ਖਾਲੀ ਝੋਲੀ ਹਰ ਬੰਦਾ ਇਸ ਦਰਬਾਰ 'ਚ ਆਇਆ, ਸਾਈਂ ਤੇਰੀ ਹਰ ਕੇ ਟੋਰੇ, ਮੈਂ ਬਿਸਮਿਲ੍ਲਾ ਕਰਨਾ ਚਾਹ। ਵਾਹ ਵਾਹ, ਅਦੀ ਮੌਲਾ, ਕਾ 7 ਵਜੇ ਸਾਂ, ਸਾਰਿਆਂ ਵੀ ਆਏ, ਕਨੀਜ਼ ਦੇ ਵਿਹੜੇ ਦੀ ਰੌਣਕ ਵੱਧ ਹੋਈ ਸੀ, ਮੈਂ ਲੋਕਾਂ ਨੂੰ ਵੇਖੇ ਸਾਂ, ਮੇਰੇ ਪੀਰ ਕਿਹੜੀ ਸ਼ਾਨ ਦੇ ਮਾਲਕ ਦੇ। ਇਮਾਮ ਫਰਮਾਇਆ, ਅੱਛਾ ਕਾਸਦ ਭੇਜੀ, ਕੋਈ ਵਕਤ ਮੈਂ ਹੁਸੈਨ ਕੋਲ ਬਚਦਾ ਹੋਇਆ, ਕੋਈ ਵਕਤ ਮੈਂ ਹੁਸੈਨ ਕੋਲ ਬਚਦਾ ਹੋਇਆ, ਕੋਈ ਵਕਤ ਜੇ ਮੇਰੇ ਕੋਲ ਬਚਦਾ ਹੋਇਆ, ਮੈਂ ਤੇਰੇ ਪੁੱਤਰ ਦੀ ਸ਼ਾਦੀ 'ਚ ਜ਼ਰੂਰ ਆ ਸਾਂ। ਸਲਾਮ ਕਰ, ਟੁਰ ਗਈ, ਵਕਤ ਗੁਜ਼ਰ ਗਿਆ, ਵਤਨ ਛੁੱਟ ਗਿਆ, 2 ਨੂੰ ਕਰਬਲਾ, 4 ਮੁਹਰਮ ਦਾ ਦਿਨ ਆਈ, ਕਮਰ ਕਾਸਦ ਭੇਜਾਏ, ਨਾਨਵਾ ਦੇ ਜੰਗਲ 'ਚ ਟੁੱਟ ਜਾ, ਜ਼ਰੀਨ ਕੁਰਸੀ 'ਤੇ ਮੇਰੇ ਮੌਲਾ ਬੈਠੇ ਹੋਸੈਨ, ਮੇਰੇ ਨਾਲ ਵਾਦਾ ਹਾਸ਼ਮੀ ਜਵਾਨ ਸੱਜੇ ਖੱਬੇ ਹੋਸੈਨ, ਮੈਂ ਸਲਾਮ ਕਰਕੇ ਖਤ ਦੇਵੇਂ, ਬੰਦਾ ਜਵਾਬ ਆਣ ਕੇ ਦੇਵੀ। ਸਰਪਟ ਘੋੜਾ ਦੌੜਾਇਆ, ਨਏ ਨਵਾਬ ਦੇ ਜੰਗਲ 'ਚ ਆਏ, ਡਿੱਠੇ ਸਾਹਮਣੇ ਟਿੱਬੇ ਦੀ ਗੇਟ ਦੇ ਨਾਲ ਇੱਕ ਸ਼ਖਸ ਬੈਠੇ, ਕਰੀਬ ਆਇਆ, ਸਵਾਰੀ ਰੋਕੀ, ਬੰਦਾ ਖੁਦਾ ਹੋ, ਇੱਕ ਪੱਤਾ ਪੁੱਛਣਾ ਹੈ। ਸਈਦ ਅਦਾ, ਬਾਅਦ ਪੁੱਛੀ, ਪਹਿਲੇ ਕਮਰ ਦਾ ਖਤ ਦੇ। ਗੱਲਾਂ ਤਾਂ ਤੇਰੇ ਮਿਸਾ ਜਾਂਦੀਆਂ ਨਾ,
ਗੱਲਾਂ ਤਾਂ ਤੇਰੇ ਮਿਜ਼ਾਜਾਂ ਦੀਆਂ ਪੀਆਂ ਕਰਨਾ, ਮੈਂ ਬਿਸਮਿਲ੍ਲਾ ਕਰਾਂ। ਖਤ ਦੇ ਜੀ ਬਾਬਾ, ਬਿਸਮਿਲ੍ਲਾ ਕਰ। ਇਸ ਖਤ ਦਿੱਤਾ ਇਮਾਮ ਦੀਆਂ ਅੱਖਾਂ ਵਸੀਆਂ, ਤੇਰੀ ਸਾਈਂ ਦੀਦ ਪਈ ਅੱਬਾਸ, ਤੇਰੀ ਜ਼ਿੰਦਗੀ 'ਚ ਮੇਰਾ ਫਿਰਾ ਰੁੰਨਾ, ਵਫਾ ਦਾ ਕੁਰਾਨ ਨੇੜੇ ਆ ਕੇ ਆਦਾ ਕਹਿ ਰਵਾਇਆ ਈ ਕਮਰ ਸਾਡੀ ਮਰੀਦਣੀ ਆਈ ਕੂਫੇ ਦੇ ਵਸਣ ਵਾਲੀ ਕਮਰ। ਅੱਬਾਸ ਜੀ ਮੌਲਾ ਪੁੱਤਰ ਦੀ ਸ਼ਾਦੀ ਦੇ ਦਿਨ ਰੱਖੇ ਸੀ, ਮੈਂ ਰੋਣਾ ਮੈਂ ਵੱਜ ਨਹੀਂ ਸਕਦਾ, ਮਜਲਸ ਭੁੱਲ ਜਾਈਏ ਸੱਤਰ ਨਾ ਭੁੱਲੀ। ਹਜ਼ਰਤ ਅੱਬਾਸ ਆਦਿਨ ਵਾਹ ਬਾਦਸ਼ਾਹ, ਇਹ ਰੋਣ ਵਾਲੀ ਗੱਲ, ਤੁਸੀਂ ਮੈਨੂੰ ਹੁਕਮ ਕਰੋ ਮੈਂ ਅਲੀ ਅਕਬਰ ਨੂੰ ਨਾਲ ਲੈ ਕੇ ਟੁਰ ਜਾਂਦਾ। ਸਈਦ ਆਦਾ ਤੇਰੇ ਟੋਰਨ ਤੇ ਮੇਰੇ ਨੁਕਸਾਨ ਹੀ ਬੜੇ ਹੋ ਜਾਣ, ਤੇਰੇ ਟੋਰਨ ਤੇ ਮੇਰੇ ਮਾਣ ਮੁੱਕ ਜਾਣੇ, ਆ ਜਣੀਆਂ ਤੇਰੇ ਆਸਰੇ ਤੇ ਮੇਰੀਆਂ ਭੈਣਾਂ ਆਈਆਂ ਨਾ। ਅੱਲਾ ਇੱਜ਼ਤ ਜ਼ਿਆਦਾ ਦੇਵੀ, ਮੈਂ ਬਿਸਮਿਲ੍ਲਾ ਕਰਾਂ ਤੇ ਮੌਲਾ ਕੋਈ ਨਵੀਂ ਸੀ ਫਰਮਾਇਆ, ਮੈਂ ਜਵਾਬ ਲਿਖਿਆ। ਮੌਲਾ ਕੀ ਹੈ ਜਵਾਬ ਲਿਖਿਆ? ਫਰਮਾਇਆ ਮੈਂ ਲਿਖਿਆ ਕਮਰ ਵਾਹ ਮਨ ਬੜਾ ਪਿਆਰਾ, ਨਾਰਾਜ਼ ਨਾ ਹੋਵੀਂ, ਮੈਂ ਹੁਸੈਨ ਦੀ ਮਜਬੂਰੀ ਬਣ ਗਈ, ਤੈਡੇ ਵਾਹਬ ਤੇ ਮੈਡੇ ਕਾਸਮ ਦੀ ਸ਼ਾਦੀ ਦੀਆਂ ਤਾਰੀਖਾਂ ਰਲ ਗਈਆਂ। ਵਾਹ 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 ਵਾਹ। ਸਿਰ ਝੁਕਾ ਲਈ ਜਿਹੜਾ ਕੋਈ ਨਵਾਬੀ 'ਚ ਬੈਠਾ, ਸਿਰ ਝੁਕਾ ਲਈ ਜਾਂ ਰੋਣ ਵਾਲੀ ਸ਼ਕਲ ਬਣਾ ਲਈ। ਅੱਬਾਸ ਮੈਂ ਥੱਲੇ ਲਿਖਿਆ ਹੈ ਕਮਰ ਪੋਤਰ ਪਰ ਨਾ ਵੱਲਦੀ ਪਈ ਉਸੇ ਨਹੀਂ ਨਵਾਂ ਦੇ ਜੰਗਲ 'ਚ ਮੇਰੀਆਂ ਤਰੇਵੇ ਭੇਣੀ ਤੇਰੀ ਨੂੰਹ ਦਾ ਇਸਤਕਬਾਲ ਕਰੇ ਸਨ। ਖਤ ਦਿੱਤੇ ਕਮਰ ਨੂੰ ਮਿਲੇ ਰੁੰਨੀ, ਵਾਹ ਬਦਾ ਅੰਮਾ ਖੈਰ ਏ ਪੁੱਤਰ ਖੈਰ ਨਹੀਂ, ਦਿਨ ਥੋੜ੍ਹੇ ਰਹਿ ਗਏ ਨਹੀਂ ਤਾਂ ਤੇਰੀ ਸ਼ਾਦੀ ਦੀਆਂ ਤਾਰੀਖਾਂ 'ਚ ਵਧਾਈਆਂ, ਤੁਹਾਡੀ ਸ਼ਾਦੀ ਅਤੇ ਹਸਨ ਅਮੀਰ ਦੀ ਪੁੱਤਰ ਕਾਸਮ ਦੀ ਸ਼ਾਦੀ ਰਲ ਗਈ। ਬੇਟਾ ਫਿਰ ਵੀ ਇਮਾਮ ਲਿਖਦੇ ਪੈਣ ਜੰਜ ਲੈ ਕੇ ਵਲਸੇ ਅਤੇ ਨਏ ਨਵਾਂ ਦੇ ਜੰਗਲ 'ਚ ਮੇਰੀਆਂ ਭੈਣਾਂ ਤੇਰੀ ਨੂੰਹ ਦਾ ਇਸਤਕਬਾਲ ਕਰੇ ਸਾਂ। ਖਾਬਾਂ 'ਚ ਰੋਵਣ ਆਈ ਤਾਂ ਮੇਰੇ ਪਾਸੇ ਦੇਖੀ, ਇਸ ਸੱਤਰ 'ਤੇ ਮੋਹਰ ਅਕਬਰ ਅਤੇ ਬਾਬੇ ਦੀ ਲੱਗੀ ਹੋਈ, ਯਾਰਾਂ ਦਫ਼ਾ ਜਾ ਚੁੰਮ ਆਇਆ ਜਿੱਥੇ ਭੈਣ ਡਰੋਈਆਂ ਡੈਂਦੀ ਰਹੀ, ਬਾਰਵੀਂ ਦਫ਼ਾ ਫਿਰ ਮੁਹਰਮ ਦੇ ਬਾਅਦ ਵਹਿਣਾ ਪਿਆ, ਸੱਤਰ ਮੈਂ ਆਖਣ ਲੱਗਾ ਜੰਜ ਚਾੜ ਕੇ ਹਾਜੀ ਸਾਹਿਬ ਤੁਰ ਪਈ, ਪੁੱਤਰ ਪਰ ਨਾ ਕੇ ਵੱਲ ਪਈ, ਨਏ ਨਵਾਂ ਦੇ ਜੰਗਲ 'ਚ ਉਸ ਵੇਲੇ ਪਹੁੰਚੀ ਜਦੋਂ ਲੋਕ ਆਦੇ ਹਨ ਮਾਰੋ ਇਹਦਾ ਕੋਈ ਨਹੀਂ ਰਹਿ ਗਿਆ। ਵਾਹ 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 ਵਾਹ। ਔਰ ਰੋਵਣ ਵਾਲਿਆਂ ਦੇ ਘਰ ਆਬਾਦ ਹੋ ਮੈਡਮ, ਔਰ ਜਵਾਨੀਆਂ ਮਾਣੋ ਤੁਹਾਡੀਆਂ ਨਸਲਾਂ ਆਬਾਦ ਹੋ ਮੈਡਮ। ਮੈਂ ਬਿਸਮਿਲ੍ਲਾ, ਜਿਹੜੀ ਅੱਖ ਵਸਦੀ ਪਈ ਹੈ ਮੇਰੇ ਮੌਲਾ ਕਿਸੇ ਨੂੰ ਖਾਲੀ ਨਾ ਟੋਰੀ। ਵਾਹ ਵਾਹ ਭਲਾ ਹੋਵੇ, ਮੈਂ ਬਿਸਮਿਲ੍ਲਾ ਕਰਾਂ। ਸਵਾਰੀ ਰੋਕੀ, ਵਾਹ ਬਾਦਾ ਅੰਮਾ ਖੈਰੇ ਪੁੱਤਰ ਖੈਰ ਨਹੀਂ, ਦਿਲਾਂ ਦੇ ਵਾਲ ਖੋਲਾਂ ਸਰ ਵਿੱਚ ਮਿੱਟੀਆਂ ਪਾਵਾਂ, ਬੇਟਾ ਉਹ ਸਾਹਮਣੇ ਵੇ ਇਕੱਲਾ ਕੋਈ ਮਰੀਦਾ ਉਹ ਲੱਖਾਂ ਮਾਰਨ ਵਾਲੇ ਹਨ, ਮੇਰਾ ਪੁੱਤਰ ਘੋੜਾ ਦੁੜਾ ਅਤੇ ਪੱਤਾ ਘਰੇ ਮਾਰਨ ਵਾਲੇ ਕੌਣ ਹੈ, ਇਹ ਮਰੀਜ਼ਾਂ ਵਾਲਾ ਕੌਣ ਹੈ, ਇਹ ਮਾਰਨ ਵਾਲਾਂ ਦਾ ਵਤਨ ਕਿਹੜਾ ਹੈ, ਇਹ ਮਰੀਜ਼ਾਂ ਵਾਲੇ ਦਾ ਵਤਨ ਕਿਹੜਾ ਹੈ। ਸਰਪਟ ਘੋੜਾ ਦੁੜਾਇਆ ਕਿਬਲਾ, ਇੱਕ ਜ਼ਿਮੀਦਾਰ ਖੇਤੀ ਨੂੰ ਪਾਣੀ ਲਈ ਖਲਹਾ, ਜਵਾਨੋ ਕਰੀਬ ਆ ਕੇ ਵਾਹਬ ਘੋੜਾ ਰੋਕਿਆ, ਬੰਦਾ ਖੁਦਾ ਜੀ ਇੱਕ ਗੱਲ ਪੁੱਛਣੀ ਪੁੱਛ, ਇਹ ਮਾਰਨ ਵਾਲੇ ਕੌਣ ਹੈ, ਇਹ ਮੁਸਲਮਾਨ ਹੈ, ਇਹ ਮਰੀਜ਼ਾਂ ਵਾਲਾ ਉਹ ਵੀ ਮੁਸਲਮਾਨ ਹੈ, ਇਹ ਦੋਵੇਂ ਮੁਸਲਮਾਨ, ਇਹ ਮਾਰਨ ਵਾਲਿਆਂ ਦਾ ਵਤਨ ਸ਼ਾਮ ਤੇ ਕੂਫਾ, ਮਰੀਜ਼ਾਂ ਵਾਲੇ ਦਾ ਮਦੀਨਾ ਮੁਹੰਮਦ ਦਾ ਆਦਾ ਹੈ, ਇਹਦਾ ਮਦਦਗਾਰ ਕੋਈ ਨਹੀਂ, ਇਤਨੇ ਮਾਰੇ ਨਾਲ ਹੈ ਇਹਦਾ ਮਦਦਗਾਰ ਕੋਈ ਨਹੀਂ। ਅਦਾ ਯਾਰ ਮੈਂ ਤੈਨੂੰ ਕੀ ਦੱਸਾਂ, ਮਦਦਗਾਰ ਤੇਰੇ ਹਨ, ਅਦਾ ਕਿਨ ਗਏ, ਅਦਾ ਹੀ ਕਹਿੰਦਾ ਜਵਾਨ ਬਿਰਾਂ ਜਿਹਨੂੰ ਅੱਬਾ ਸੱਡੇਂਦੇ ਆਏ, ਅਦਾ ਤੈਨੂੰ ਨਹੀਂ ਪਤਾ ਜਾਏ ਵੇਲੇ ਤੈਂ ਜੀਨ ਤੇਰੇ ਆਏ, ਕਾਇਨਾ ਤੈਂਦੀ ਤੱਕ ਨਹੀਂ ਪਾਉਂਦੀ, ਜੱਡਾਂ ਦਾ ਬਾਜ਼ੂ ਕੱਟਾ ਕੇ ਦਰਿਆ ਤੇ ਲਹਿ ਗਿਆ, ਉਸੇ ਵੇਲੇ ਦਾ ਦਾ ਵੱਡਾ ਲੋਗੋ ਮੈਨੂੰ ਮਾਰੋ, ਮੇਰੀਆਂ ਭੈਣਾਂ ਮਦੀਨੇ ਪੁਜਾ ਚੋ, ਅਦਾ ਮੇਰੇ ਪੁੱਤਰਾਂ ਨੂੰ ਮਾਰੋ, ਮੇਰੀਆਂ ਧੀਆਂ ਮਦੀਨੇ ਪੁਜਾ ਚੋ। ਜੀ ਬਾਬਾ ਜੀ ਬਾਬਾ ਜੀ ਬਾਬਾ, ਮੈਂ ਬਿਸਮਿਲ੍ਲਾ ਕਰਾਂ।
ਔਰ ਤੇਰੇ ਬੱਚਿਆਂ ਦੀ ਜ਼ਿੰਦਗੀ ਮੈਂ ਉਸ ਦੇ ਲੱਗ ਜੀ ਵਸਦੇ ਰੱਬ ਜਵਾਨੀ ਜੀ ਬਾਬਾ ਜ਼ਿਮੀਦਾਰਾਂ ਜਿਹਾ ਹੱਥ ਜੋੜੇ ਨਾ ਅਦਿਆਰ ਤੇਰੀ ਜਵਾਨੀ ਤੇ ਤਰਸ ਪਿਆ ਦਏ ਮੈਂ ਹੱਥ ਤੇਰੇ ਸਾਹਮਣੇ ਜੋੜਨਾ ਮੈਂ ਤੈਨੂੰ ਜਾਣਦਾ ਨਹੀਂ ਮੇਰੀ ਇੱਕ ਗੱਲ ਮੰਨ ਲੈ ਅਦਾ ਦੱਸ ਕਿਹੜੀ ਗੱਲ ਅਦਾ ਮੈਂ ਤੈਨੂੰ ਹੱਥ ਜੋੜੇ ਤੇਰੀ ਜਵਾਨੀ ਤੇ ਤਰਸ ਕਰਕੇ ਮੰਨ ਲੈ ਘੋੜਾ ਦੁਰਾ ਜਿਤਨੀ ਜਲਦੀ ਹੋ ਸਕਦਾ ਹੀ ਜੰਗਲ ਚੋਂ ਨਿਕਲ ਜਾ ਅਦਾ ਕਿਉਂ ਨਿਕਲਾਂ ਅਦਾ ਯਾਰ ਤੇਰੇ ਸਿਰ ਤੇ ਸੇਰੇ ਨੇ ਇਹ ਜੰਗਲ ਸੇਰਿਆਂ ਵਾਲਿਆਂ ਦਾ ਦੁਸ਼ਮਣ ਹੈ ਕੰਡ ਕਰ ਬਹੁ ਜਿਹੜਾ ਦਾ ਰੋਵੇ ਨਹੀਂ ਆਦਾ ਦਾ ਰਾਤ ਨਾ ਗਰੀਬਾਂ ਦੀ ਇੱਕ ਜੰਜ ਮੈਂ ਚੜ੍ਹਦੀ ਬਿੱਠੀ ਏ ਸਵੇਰੇ ਲੁੱਟੀ ਨਹੀਂ ਬਿੱਠੀ ਏ ਅਦਾ ਜਿਹੜਾ ਈਓ ਗਰੀਬ ਏ ਉਹ ਜਵਾਨ ਹੋਈ ਨੇ ਚਾਹੀਦਾ ਜਿਵੇਂ ਮਾਲੀ ਬਾਗ ਚੋਂ ਫੁੱਲ ਆੜ ਕੇ ਚਾਹੀਦੇ ਨਾ ਅਦਾ ਕੋਈ ਪੱਤੀ ਕਹੀ ਜਾ ਤੂੰ ਚਾ ਝੋਲੀ ਪੈਦਾ ਕੋਈ ਪੱਤੀ ਕਹੀ ਜਾ ਤੂੰ ਚਾ ਝੋਲੀ ਪੈਦਾ ਹਾਜੀ ਸਾਹਿਬ ਆਖਾਂ ਇੱਕ ਸੱਤਰਾਂ ਦਾ ਤੈਨੂੰ ਪਤਾ ਨਹੀਂ ਉਸ ਬੰਦਰੇ ਦਾ ਗੋਸ਼ ਘੋੜਿਆਂ ਦੇ ਸੰਭਾ ਦੇ ਨਾਲ ਲਾਹੇ ਦਾ ਪਿਆ ਹੌਸਲਾ ਕਰੋ ਹੌਸਲਾ ਕਰੋ ਜਵਾਨੀਆਂ ਮਾੜੋ ਹੌਸਲਾ ਕਰੋ ਮਸਲਾ ਦੇ ਜਵਾਨੋ ਮੈਂ ਬਿਸਮਿਲ੍ਲਾ ਕਰਾਂ ਜੀ ਬਾਬਾ ਜੀ ਬਾਬਾ ਜੀ ਬਾਬਾ ਜੀ ਬਾਬਾ ਜੀ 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 ਜਵਾਨੀਆਂ ਜੀ ਨਾ ਛੇੜ ਅਗਲੀ ਸਦਰ ਇਹਨਾਂ ਲੋਕਾਂ ਬਰਦਾਸ਼ਤ ਨਹੀਂ ਕਰਨੀ ਨਾ ਛੇੜ ਇਹਨਾਂ ਲੋਕਾਂ ਬਰਦਾਸ਼ਤ ਨਹੀਂ ਕਰਨੀ ਜੇ ਸੁਣ ਲੈ ਆ ਮੇਰੀ ਜ਼ੁਬਾਨ ਨਹੀਂ ਬਾਰਵੇਂ ਦੀ ਜ਼ੁਬਾਨ ਉਹ ਸੁਣ ਲੈ ਬਾਰਵਾਂ ਇਮਾਮ ਫਰਮੈਂਦਾ ਹੈ ਮੇਰਾ ਸਲਾਮ ਹੋਵੇ ਉਸ ਸ਼ਾਹਜ਼ਾਦੇ ਤੇ ਜਿਹਦਾ ਸਰ ਤਨ ਤੋਂ ਘੋੜਿਆਂ ਦੇ ਸੁੰਬਾ ਜੁਦਾ ਕੀਤਾ ਘੋੜੇ ਫੱਜਦੇ ਰਾਇਆ ਹਸਨ ਦਾ ਯਕੀਨ ਲੱਕੜੀ ਦਾ ਰਿਹਾ ਦਰਵਾਜ਼ੇ ਤੋਂ ਮਾਂ ਦਾ ਭੈਣਾ ਦਾ ਰਿਹਾ ਕਾਸਮਾ ਬਿਸਮਿਲ੍ਲਾ ਕਰਾ ਬਿਸਮਿਲ੍ਲਾ ਕਰਾ ਬਿਸਮਿਲ੍ਲਾ ਕਰਾ ਅਕਬਰ ਦਾ ਬਾਬਾ ਇੱਜ਼ਤ ਹੈ ਬਿਸਮਿਲ੍ਲਾ ਕਰਾ ਮੌਲਾ ਤੇਰਾ ਮਾਤਮ ਕਬੂਲ ਕਰੇ ਅਗਲੀ ਗੱਲ ਬੜੀ ਔਖੀ ਹੈ ਦਰਦਾ ਖਲੋਤਾ ਮੈਂਬਰ ਰਸੂਲ ਤੇ ਖਲੋਤਾ ਅੱਬਾਸ ਬਾਦਸ਼ਾਹ ਦੀ ਕਸਮ ਅਗਲੀ ਗੱਲ ਬੜੀ ਔਖੀ ਦਰਦਾ ਖਲੋਤਾ ਆਖੋ ਤੇ ਪੜਦੇ ਨਾ ਨਹੀਂ ਤਾਂ ਕਿਨਾਰਾ ਕਰ ਜਾਣਾ ਪੜਾ ਮੈਨੂੰ ਹਜ਼ਰਤ ਅੱਬਾਸ ਦੀ ਕਸਮ ਹੈ ਜਿਹੜੇ ਵੇਲੇ ਗੱਲ ਕੀਤੀ ਏ ਬਾਬਾ ਦਾ ਮੈਂ ਜੰਗਲ ਛੋੜ ਦੇਣਾ ਮੈਂ ਹੁਣੇ ਘੋੜਾ ਦੌੜਾਣਾ ਤੇ ਤੁਰ ਜਾਣਾ ਮੈਨੂੰ ਇੱਕ ਗੱਲ ਦੱਸ ਆਖਿਆ ਹੀ ਤਾਂ ਲੈ ਸੁਣ ਲੈ ਇੱਕ ਗੱਲ ਜਿਹੜੇ ਬੰਦੇ ਦੀ ਕਬੂਲ ਨਹੀਂ ਹੁੰਦੀ ਹੁਣ ਝੋਲੀ ਫਿਲਾ ਆਦਾ ਮੈਨੂੰ ਦੱਸ ਇਸ ਗੱਲ ਤੇ ਮੈਂ ਜੰਗਲ ਛੋੜਦਾ ਪਿਆ ਆਦਾ ਜਲਦੀ ਪੁੱਛਾਂਗਾ ਜਿਹੜਾ ਇਹ ਮਰੀਦਾ ਪਿਆ ਇਹਦਾ ਨਾਂ ਜਾਣਨਾ ਹੈ ਆਦਾ ਮੈਨੂੰ ਕੋਈ ਭੋਲ ਪੈ ਗਿਆ ਆਦਾ ਮੈਂ ਮੁਸਲਮਾਨ ਨਹੀਂ ਮੈਂ ਨਸਰਾਨੀ ਆ ਆਦਾ ਮੈਂ ਤਾਂ ਇਤਨਾ ਜਾਣਨਾ ਉਹ ਜਿਹੜੇ ਪੰਜ ਤਨ ਪਾਕ ਨੂੰ ਬਾਹਲੇ ਜਾਇਆ ਹੈ ਆਦਾ ਉਹਨਾਂ ਵਿੱਚੋਂ ਇੱਕ ਗਰੀਬ ਵੀ ਹੈ ਬਾਪ ਸੇਰੇ ਲਹਾ ਕੇ ਕਮੀ ਤੇ ਸੱਚੇ ਨਾ ਆਦਾ ਅੱਲਾ ਦਾ ਨਾਂ ਹੀ ਦੱਸ ਕਿਹੜਾ ਹੈ ਆਦਾ ਜਿਹਨੂੰ ਨਬੀ ਛੋਰੀ ਚ ਜਾ ਕੇ ਆਇਆ ਜਿਹਨੂੰ ਇੱਕ ਕਦਮ ਚਾਹੀਦਾ ਸੱਤ ਸੱਤ ਵਾਰੀ ਚੁੰਮਦਾ ਹਾਂ ਮੂੰਹ ਤੇ ਪਿੱਟ ਗਿਆ ਗਾਉ ਜਰ ਗਿਆ ਇੱਥੇ ਅਕਬਰ ਦਾ ਬਾਬਾ ਪਿਆ ਮਰੀਨਾ ਇੱਥੇ ਸਜਾ ਦਾ ਬਾਬਾ ਪਿਆ ਮਰੀਨਾ ਇੱਥੇ ਮੇਰਾ ਮੁਰਸ਼ਦ ਹੁਸੈਨ ਪਿਆ ਮਰੀ ਇਹਨਾਂ ਲੋਕਾਂ ਬਰਦਾਸ਼ਤ ਨਹੀਂ ਕਰਨਾ ਜੇ ਸੁਣ ਲੈ ਤੇ ਕਮਾਇਆ ਘੋੜਾ ਦੁੜਾਇਆ ਮਾਂ ਦੇ ਨੇੜੇ ਆਇਆ ਮਾਂ ਜਦੀਦ ਪਈਏ ਲੋਕੇ ਦੇ ਹਾਲ ਬਣਾਏ ਨੀ ਪੁੱਤਰ ਤੂੰ ਕੁਝ ਬਿਵਾਰਾ ਸੇ ਮੈਨੂੰ ਦੱਸ ਮੈਂ ਤੇਰਾ ਬਦਲਾ ਖਿੰਨੀ ਆ ਅਦਾ ਅੰਮਾ ਬਦਲਿਆ ਨੂੰ ਦਫਾ ਕਰ ਸਰੋਂ ਪੁਰਦਾ ਲਹਾ ਸਰ ਵਿੱਚ ਮਿੱਟੀਆਂ ਪਾ ਉਜੜ ਗਏ ਤੇ ਅਕਬਰ ਦਾ
ਮਾਰਿਆ ਗਿਆ